ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੂੰ ਸਿਲਾਈ ਉੱਪਰ 7-7 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 6 ਕੁੰਡੇ ਵੱਧ। ਚਲੋ ਜੀ ਸਟਾਰਟ ਕਰਦੇ ਹਾਂ ਆਪਾਂ ਇਹ ਡਿਜ਼ਾਈਨ ਬਣਾਉਣਾ। ਪਹਿਲੀ ਸਿਲਾਈ ਆਪਾਂ ਪੂਰੀ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। ਦੂਸਰੀ ਸਿਲਾਈ ਆਪਾਂ ਪੂਰੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਤੀਸਰੀ ਸਿਲਾਈ, ਪਹਿਲਾ ਕੁੰਡਾ ਆਪਾਂ ਸਿੱਧਾ ਬੁਣਾਂਗੇ, ਧਾਗਾ ਆਪਣੀ ਸਾਈਡ 4 ਕੁੰਡੇ ਉਲਟੇ ਬੁਣਾਂਗੇ। 1 2 3 4 ਧਾਗਾ ਦੂਸਰੀ ਸਾਈਡ। ਅੱਗੇ ਜਿਹੜੇ ਆਪਣੇ ਕੋਲ ਇਹ 3 ਕੁੰਡੇ ਨੇ, ਇਹਨਾਂ 3 ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਉਣਾ। ਜਿਹੜਾ ਵਿਚਕਾਰਲਾ ਕੁੰਡਾ ਦੇਖੋ, ਇਹਦੀ ਤੀਸਰੀ ਸਿਲਾਈ ਵਿੱਚ ਆਪਾਂ ਸਿਲਾਈ ਪਾਵਾਂਗੇ 1 2 3। ਦੇਖੋ ਇਸ ਤਰ੍ਹਾਂ 1 2 3। ਤੀਸਰੀ ਸਿਲਾਈ ਦੇ ਵਿੱਚ ਇਸ ਤਰ੍ਹਾਂ ਸਿਲਾਈ ਪਾ ਕੇ ਇੱਕ ਆਪਾਂ ਐਕਸਟਰਾ ਕੁੰਡਾ ਬਣਾਵਾਂਗੇ ਤੇ ਇਹ ਕੁੰਡੇ ਨੂੰ ਆਪਾਂ ਲੂਜ਼ ਰੱਖਾਂਗੇ। ਇੱਕ ਕੁੰਡਾ ਸਿੱਧਾ ਬੁਣਾਂਗੇ, ਦੁਬਾਰਾ ਫਿਰ ਇੱਥੋਂ ਦੀ ਆਪਾਂ ਸਿਲਾਈ ਪਾਵਾਂਗੇ, ਦੂਸਰਾ ਕੁੰਡਾ ਆਪਾਂ ਐਕਸਟਰਾ ਬਣਾਵਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ, ਦੁਬਾਰਾ ਫਿਰ ਇੱਥੋਂ ਦੀ ਸਿਲਾਈ ਪਾ ਕੇ ਆਪਾਂ ਤੀਸਰਾ ਕੁੰਡਾ ਐਕਸਟਰਾ ਬਣਾਵਾਂਗੇ ਤੇ ਇੱਕ ਕੁੰਡਾ ਸਿੱਧਾ ਬੁਣਾਂਗੇ। ਇਹਨਾਂ 7 ਕੁੰਡਿਆਂ ਨੂੰ, ਆ ਪਹਿਲੇ ਕੁੰਡੇ ਨੂੰ ਛੱਡ ਕੇ ਇਹਨਾਂ 7 ਕੁੰਡਿਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਸਿਲਾਈ ਵਿੱਚ। ਧਾਗਾ ਆਪਣੀ ਸਾਈਡ 4 ਕੁੰਡੇ ਉਲਟੇ, 1 2 3 4। ਧਾਗਾ ਦੂਸਰੀ ਸਾਈਡ, ਇਹ ਵਿਚਕਾਰਲੇ ਕੁੰਡੇ ਦੀ ਤੀਸਰੀ ਸਿਲਾਈ 1 2 3। ਇੱਥੋਂ ਦੀ ਸਿਲਾਈ ਪਾ ਕੇ ਇੱਕ ਆਪਾਂ ਐਕਸਟਰਾ ਕੁੰਡਾ ਬਣਾਵਾਂਗੇ ਤੇ ਇਸ ਕੁੰਡੇ ਨੂੰ ਲੂਜ਼ ਰੱਖਾਂਗੇ। ਇੱਕ ਕੁੰਡਾ ਸਿੱਧਾ, ਦੁਬਾਰਾ ਫਿਰ ਇੱਕ ਦੂਸਰਾ ਐਕਸਟਰਾ ਕੁੰਡਾ ਬਣਾਵਾਂਗੇ, ਇੱਕ ਕੁੰਡਾ ਸਿੱਧਾ, ਇੱਥੋਂ ਦੀ ਆਪਾਂ ਤੀਸਰਾ ਐਕਸਟਰਾ ਕੁੰਡਾ ਬਣਾਵਾਂਗੇ, ਇੱਕ ਕੁੰਡਾ ਸਿੱਧਾ। ਧਾਗਾ ਆਪਣੀ ਸਾਈਡ 4 ਕੁੰਡੇ ਉਲਟੇ, 1 2 3 4। ਧਾਗਾ ਦੂਸਰੀ ਸਾਈਡ, ਇਹ ਵਿਚਕਾਰਲੇ ਕੁੰਡੇ ਦੀ ਤੀਸਰੀ ਸਿਲਾਈ 'ਚ ਆਪਾਂ ਸਿਲਾਈ ਪਾਵਾਂਗੇ 1 2 3। ਇਸ ਤਰ੍ਹਾਂ ਸਿਲਾਈ ਪਾ ਕੇ ਇੱਕ ਆਪਾਂ ਐਕਸਟਰਾ ਕੁੰਡਾ ਬਣਾਵਾਂਗੇ, ਕੁੰਡੇ ਨੂੰ ਲੂਜ਼ ਰੱਖਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ, ਇੱਥੋਂ ਹੀ ਆਪਾਂ ਦੂਸਰਾ ਐਕਸਟਰਾ ਕੁੰਡਾ ਬਣਾਵਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ, ਇੱਥੋਂ ਹੀ ਆਪਾਂ ਤੀਸਰਾ ਐਕਸਟਰਾ ਕੁੰਡਾ ਬਣਾਵਾਂਗੇ ਤੇ ਇੱਕ ਕੁੰਡਾ ਸਿੱਧਾ ਬੁਣਾਂਗੇ। ਧਾਗਾ ਆਪਣੀ ਸਾਈਡ 4 ਕੁੰਡੇ ਉਲਟੇ, 1 2 3 4। ਧਾਗਾ ਦੂਸਰੀ ਸਾਈਡ ਤੇ ਲਾਸਟ ਦਾ ਕੁੰਡਾ ਸਿੱਧਾ। ਚੌਥੀ ਸਿਲਾਈ, ਪਹਿਲਾ ਕੁੰਡਾ ਆਪਾਂ ਉਲਟਾ ਬੁਣਾਂਗੇ, ਧਾਗਾ ਦੂਸਰੀ ਸਾਈਡ 4 ਕੁੰਡੇ ਸਿੱਧੇ, 1 2 3 4। ਇਹ ਪਹਿਲਾਂ ਆਪਣੇ ਉਲਟੇ ਬੁਣੇ ਸੀ, ਇਸ ਵਾਰ ਆਪਣੇ ਸਿੱਧੇ ਬੁਣੇ ਨੇ।
ਧਾਗਾ ਆਪਣੀ ਸਾਈਡ, ਇੱਕ ਕੁੰਡਾ ਆਪਾਂ ਉਲਟਾ ਬੁਣਾਂਗੇ, ਐਕਸਟਰਾ ਕੁੰਡਾ ਬਿਨ ਬੁਣਿਆ ਉਤਾਰਾਂਗੇ, ਇੱਕ ਕੁੰਡਾ ਉਲਟਾ ਬੁਣਾਂਗੇ, ਦੂਸਰਾ ਐਕਸਟਰਾ ਕੁੰਡਾ ਆਪਾਂ ਬਿਨ ਬੁਣਿਆ ਉਤਾਰਾਂਗੇ, ਇੱਕ ਕੁੰਡਾ ਉਲਟਾ ਬੁਣਾਂਗੇ, ਤੀਸਰਾ ਐਕਸਟਰਾ ਕੁੰਡਾ ਬਿਨ ਬੁਣਿਆ ਉਤਾਰਾਂਗੇ। ਇਸ ਵਾਲੇ ਕੁੰਡੇ ਨੂੰ ਛੱਡ ਕੇ ਜਿਹੜੇ ਇਹ 7 ਕੁੰਡੇ ਨੇ ਇਹਨਾਂ ਨੂੰ ਪੂਰੀ ਸਿਲਾਈ ਵਿੱਚ ਆਪਾਂ ਰਿਪੀਟ ਕਰਾਂਗੇ। ਧਾਗਾ ਦੂਸਰੀ ਸਾਈਡ, 4 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ, ਇੱਕ ਕੁੰਡਾ ਉਲਟਾ ਬੁਣਾਂਗੇ, ਇੱਕ ਐਕਸਟਰਾ ਕੁੰਡਾ ਬਿਨ ਬੁਣਿਆ ਉਤਾਰਾਂਗੇ, ਦੂਸਰਾ ਕੁੰਡਾ ਉਲਟਾ ਬੁਣਾਂਗੇ, ਦੂਸਰਾ ਐਕਸਟਰਾ ਕੁੰਡਾ ਬਿਨ ਬੁਣਿਆ ਉਤਾਰਾਂਗੇ, ਤੀਸਰਾ ਕੁੰਡਾ ਆਪਾਂ ਬੁਣਾਂਗੇ, ਚੌਥਾ ਕੁੰਡਾ ਆਪਾਂ ਬਿਨ ਬੁਣਿਆ ਉਤਾਰਾਂਗੇ। ਧਾਗਾ ਦੂਸਰੀ ਸਾਈਡ, 4 ਕੁੰਡੇ ਆਪਾਂ ਸਿੱਧੇ ਬੁਣਾਂਗੇ, ਧਾਗਾ ਆਪਣੀ ਸਾਈਡ, ਇੱਕ ਕੁੰਡਾ ਆਪਾਂ ਉਲਟਾ ਬੁਣਾਂਗੇ, ਐਕਸਟਰਾ ਕੁੰਡਾ ਬਿਨ ਬੁਣਿਆ ਉਤਾਰਾਂਗੇ, ਇੱਕ ਕੁੰਡਾ ਉਲਟਾ ਬੁਣਾਂਗੇ, ਦੂਸਰਾ ਐਕਸਟਰਾ ਕੁੰਡਾ ਬਿਨ ਬੁਣਿਆ ਉਤਾਰਾਂਗੇ, ਕੁੰਡਾ ਉਲਟਾ ਬੁਣਾਂਗੇ, ਤੀਸਰਾ ਕੁੰਡਾ ਐਕਸਟਰਾ ਕੁੰਡਾ ਆਪਾਂ ਬਿਨ ਬੁਣਿਆ ਉਤਾਰਾਂਗੇ। ਧਾਗਾ ਦੂਸਰੀ ਸਾਈਡ, 4 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ, ਲਾਸਟ ਦਾ ਕੁੰਡਾ ਉਲਟਾ। ਪੰਜਵੀਂ ਸਿਲਾਈ, ਪਹਿਲਾ ਕੁੰਡਾ ਸਿੱਧਾ ਬੁਣਿਆ, ਜਿਹੜੇ 4 ਕੁੰਡੇ ਆਪਣੇ ਉਲਟੇ ਬੁਣੇ ਸੀ ਇਸ ਵਾਰ ਇਹਨਾਂ ਨੂੰ ਆਪਾਂ ਚਾਰਾਂ ਨੂੰ ਸਿੱਧੇ ਬੁਣਾਂਗੇ। 2 3 4, ਜਾਣੀ ਕਿ ਪੂਰੀ ਸਿਲਾਈ ਆਪਣੀ ਸਿੱਧੀ ਜਾਊ। ਜਿਹੜੇ ਹੁਣ ਆਪਣੇ 3 ਕੁੰਡੇ ਐਕਸਟਰਾ ਬਣਾਏ ਤੇ ਇਹਨਾਂ 2-2 ਕੁੰਡਿਆਂ ਦਾ ਇੱਕ ਕਰਦੇ ਜਾਵਾਂਗੇ। ਇਸ ਤਰ੍ਹਾਂ ਦੇਖੋ, 1 2 3, ਇਹ ਦੁਬਾਰਾ ਆਪਣੇ ਕੋਲੋਂ 6 ਕੁੰਡਿਆਂ ਤੋਂ 3 ਕੁੰਡੇ ਬਣ ਗਏ। 4 ਕੁੰਡੇ ਸਿੱਧੇ, 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਚਾਰ ਕੁੰਡੇ ਸਿੱਧੇ, 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, 2 ਕੁੰਡਿਆਂ ਦਾ ਫਿਰ ਇੱਕ ਕੁੰਡਾ ਕਰਾਂਗੇ। ਧਾਗਾ ਆਪਣੀ ਸਾਈਡ, ਦੂਸਰੀ ਸਾਈਡ, ਤੇ 4 ਕੁੰਡੇ ਆਪਾਂ ਸਿੱਧੇ ਬੁਣਾਂਗੇ। ਲਾਸਟ ਦਾ ਕੁੰਡਾ ਵੀ ਆਪਾਂ ਸਿੱਧਾ ਬੁਣਾਂਗੇ। 6ਵੀਂ ਸਿਲਾਈ ਆਪਾਂ ਪੂਰੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਇਹਨਾਂ 6 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।